हाँ जी, अज दा अपना टॉपिक आ स्त्रादा। जिहड़ा स्त्रादा तुसी देख रहे हो, स्त्रादे दा सही मायने च पुछो मतलब हुंदा आ रस्ता, पूरे दा पूरा रस्ता, यानी कि राइट साइड तो लै के लेफ्ट साइड तक पूरे दे पूरे नूं रस्ता कहा जांदा आ। जिंदे उपर पैदल भी चल सकते ने, साइकिलां भी चल सकदियां ने, गड्डियां भी चल सकदियां ने, एमरजेंसी ट्रैक वो भी शामिल होंदा या, बंकीना भी शामिल होंदा या, ते प्यासोले दी सौस्ता भी पूरे स्त्रादे विच शामिल होंदी आ। जिदा अपना एक घर हुंदा या, आपां पूरे दा पूरा घर आ, फिर उन्दे विच गार्डन जर्दीनो हुंदी आ, फिर उन्दे विच जिथे आपां रूम बनाए ने उन्दे विच अपने बेडरूम होंदे ने, उन्दे विच अपना किचन रूम होंदा, उदां ही स्त्रादा या। यानी कि स्त्रादा पूरे दे पूरे रस्ते नूं कहा जांदा या। फिर उन्दे अगू पार्ट डिवाइड किए गए ने। हुण आपां साइड तों शुरू होंदे आ, गल करदे आ पहले मरचा पीए दे, यानी कि फुटपाथ दी। मरचा पीए दे, मरचा मतलब चलना, पीए दे पैदलां दे चलन दा रस्ता। सो मरचा पीए दे आ, ये पैदलां दे चलन वास्ते बनाई गई आ, ते ये भी स्त्रादे दे विच शामिल हुंदी आ। कल नूं अगर तुहानूं कोई क्वेश्चन आंदा आ भी मरचा पीए दे यानी कि फुटपाथ स्त्रादे विच शामिल हुंदी आ, तुसीं कहना है सी वेरो। उस तों बाद आ गया पिस्ता चिकलाबिले। पिस्ता मतलब रस्ता, चिकलाबिले साइकिलां दे चलण वाला रस्ता। सो जिहड़ा साइकिलां दे चलण वाला रस्ता हुंदा आ उहनूं कहिंदे ने पिस्ता चिकलाबिले। जिस उपर साइकिलां चलण ओह वी स्त्रादे दे विच शामिल हुंदा आ। सो अगर आपां नूं क्वेश्चन आंदा आ भी साइकिलां दा रस्ता स्त्रादे विच शामिल हुंदा आ, ते आपां कहिणा वेरो, क्योंकि स्त्रादे दे विच साइकिलां दा रस्ता वी शामिल हुंदा हैगा उत्थे। उस तो बाद जिहड़ी साइकिलां दा रस्ता आ उहनूं इक पीली लाइन दे नाल डिवाइड किया गया आ रोड नालों। अगर तुसीं तस्वीर देख रहे हो तो साइकिलां दे रस्ते नूं मेन करे जाता यानी कि रोड तो पीली लाइन दे वांगू डिवाइड किया गया आ। हुण आपां गल करदे आ मेन करे जाता दी। जिहड़ा करे जाता हुंदा आ, करे जाता कहिंदे ने एक रोड नूं जिंदे उपर गड्डियां चलन, वाहन चलन। ला पार्ते दे ला स्त्रादा पर ला चिरकुलेशन दी वीकोली, यानी कि गड्डियां वाहन, गड्डियां विच मोटरिना मोटरसाइकिल ट्रक ट्राले आंदे ने, उन्हां दे चलन लई जो चीज़ बनाई गई आ उहनूं करे जाता कहिंदे ने। सो करे जाता दे विच भी तुसीं देख रहे हो रोड नूं डिवाइड किया गया आ कोर्सिया यानी कि ट्रैक दे विच। आपां पहला सवाल पढ़ते हाँ, ला स्त्रादा भी एक रस्ता पो कुम्प्रेंदरे। कुम्प्रेंदरे मतलब होंदा है शामिल करना। लेपिस्ते चिकलाबिली, पिस्ते चिकलाबिली होंदे ने साइकिलां दा रस्ता, भी एक रस्ते विच साइकिलां दा रस्ता भी शामिल हुंदा हैगा उत्थे वीरो। सो जिहड़ी साइकिलां दा रस्ता हुंदा आ ये भी स्त्रादे विच ही शामिल हुंदा हैगा आ। सो पहला सवाल सीगा वीरो। मैं दसना चाहना कि जिहड़े सवाल वीरो फालसो हुंदे ने, ये पहले आपां नूं सवाल दा मतलब समझना चाहिदा आ, एंड उस तों बाद उस सवाल उपर वीरो फालसो करना चाहिदा आ। सवाल नंबर 2, ला स्त्रादा नॉन कॉम्प्रेंदे, कॉम्प्रेंदे शामिल करना, नॉन आ गया शामिल नहीं करदा, ले बंकीने, बंकीने कहिंदे आ सड़क दे किनारे नूं, भी एक रस्ता अपने विच किनारे शामिल नहीं करदा। फालसो, क्योंकि स्त्रादे विच सारा ही जो रोड का ढांचा है वह शामिल होंदा आ।
Questo sual falso. ਤੇ ਨੰਬਰ ਲਾ ਸਤਰਾ ਦਾ ਪੁਐਸਰੇ, ਪੁਐਸਰੇ ਮਤਲਬ ਹੁੰਦਾ ਹੈ ਹੋ ਸਕਦਾ ਹੈ। ਦੋ ਪਿਓ ਸੈਂਸੋ ਦੀ ਚਿਰਕੁਲਾਸੀਓਨੇ, ਲਓ ਜੀ ਦੋ ਪਿਓ ਸੈਂਸੋ ਦੀ ਚਿਰਕੁਲਾਸੀਓਨੇ ਮਤਲਬ ਹੁੰਦਾ ਹੈ ਡਬਲ ਰੋਡ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਟੂ ਵੇ, ਦੋਹਰੀ ਆਵਾਜਾਈ ਵਾਲਾ, ਜਿੱਥੇ ਗੱਡੀਆਂ ਆਉਂਦੀਆਂ ਵੀ ਨੇ ਅਤੇ ਜਿੱਥੋਂ ਗੱਡੀਆਂ ਜਾਂਦੀਆਂ ਵੀ ਨੇ, ਉਹਨੂੰ ਕਹਿੰਦੇ ਨੇ ਦੋਪੀਓ ਸੈਂਸੋ, ਵੀ ਇੱਕ ਰਸਤਾ ਦੋਹਰੀ ਆਵਾਜਾਈ ਵਾਲਾ ਹੋ ਸਕਦਾ ਹੈਗਾ ਉੱਥੇ ਵੀ ਰੋ, ਕਿਉਂਕਿ ਕੁਛ ਗੱਡੀਆਂ ਆ ਰਹੀਆਂ ਨੇ ਅਤੇ ਕੁਛ ਗੱਡੀਆਂ ਜਾ ਰਹੀਆਂ ਵੀ ਹੋ ਸਕਦੀਆਂ ਨੇ ਉੱਥੇ। ਵੇਰੋ ਸਵਾਲ ਨੰਬਰ 4, ਲਾ ਸਤਰਾਦਾ ਐ ਅਪੈਰਤਾ, ਅਪੈਰਤਾ ਮਤਲਬ ਇਹ ਖੁੱਲ੍ਹਾ ਹੈ, ਇਹ ਓਪਨ ਆ। ਆ ਲਾ ਚੀਰ ਕੋ ਲਸਿਓਨੇ, ਚੀਰ ਕੋ ਲਸਿਓਨੇ ਕਹਿੰਦੇ ਆ ਚੱਲਣ ਫਿਰਨ ਨੂੰ, ਆਵਾਜਾਈ ਨੂੰ ਕਹਿੰਦੇ ਆ ਚੀਰ ਕੋ ਲਸਿਓਨੇ। ਦੇ ਪੇਦੋਨੀ ਪੈਦਲਾਂ ਲਈ, ਦਿਲ ਅਨਿਮਾਲੀ ਜਾਨਵਰਾਂ ਲਈ, ਇਹਦੇ ਵੀ ਇਕੁਅਲੀ ਗੱਡੀਆਂ ਲਈ, ਵੀ ਇੱਕ ਰਸਤਾ ਜਿਹਦੇ ਉੱਪਰ ਚੱਲ ਫਿਰ ਸਕਦੇ ਨੇ ਪੈਦਲ ਵੀ, ਐਨੀਮਲ ਵੀ ਅਤੇ ਵਾਹਨ ਵੀ ਇੱਕ ਰਸਤੇ ਉੱਪਰ ਹਰੇਕ ਪੈਦਲ ਗੱਡੀਆਂ ਅਤੇ ਜਾਨਵਰ ਚੱਲ ਫਿਰ ਸਕਦੇ ਹਨ ਉੱਥੇ। ਵੇਰੋ, ਕਿਉਂਕਿ ਜਿੱਦਾਂ ਕਿ ਮੈਂ ਦੱਸ ਕੇ ਹਟਿਆ ਸਟਾਰਟਿੰਗ 'ਚ ਵੀ ਸਤਰਾਦ ਦੇ ਉੱਪਰ ਸਾਰੇ ਹੀ ਚੱਲ ਫਿਰ ਸਕਦੇ ਨੇ। ਸਵਾਲ ਨੰਬਰ 5, ਲਾ ਸਤਰਾਦਾ ਨੋਨ ਕੰਪਰੈਂਦੇ, ਨੋਨ ਕੰਪਰੈਂਦੇ ਵੀ ਸ਼ਾਮਿਲ ਨਹੀਂ ਕਰਦਾ, ਇਹ ਮਰਚਾ ਪੀਏਦੀ, ਮਰਚਾ ਪੀਏਦੀ ਕਹਿੰਦੇ ਆ ਫੁੱਟਪਾਥ ਨੂੰ, ਵੀ ਇੱਕ ਰਸਤਾ ਆਪਣੇ ਵਿੱਚ ਫੁੱਟਪਾਥ ਨੂੰ ਸ਼ਾਮਿਲ ਨਹੀਂ ਕਰਦਾ। ਫਾਲਸੋ, ਕਿਉਂਕਿ ਫੁੱਟਪਾਥ ਵੀ ਸਤਰਾਦੇ ਦੇ ਵਿੱਚ ਹੀ ਸ਼ਾਮਿਲ ਹੁੰਦੀ ਆ। ਸਵਾਲ ਫਾਲਸੋ। 6 ਨੰਬਰ, ਲਾ ਸਤਰਾਦਾ ਐ ਰਿਜ਼ਰਵਾਤ, ਰਿਜ਼ਰਵਾਤ ਵੀ ਇਹਨੂੰ ਰਿਜ਼ਰਵ ਕਰ ਦਿੱਤਾ ਗਿਆ ਏ ਕਿਹਦੇ ਲਈ, ਆਲਾ ਚਿਰਕੁਲਾਸੀਓਨੇ ਚੱਲਣ ਦੇ ਲਈ, ਦੇ ਸੋਲੀ ਆਊਟ ਵਹੀਕਲੀ, ਆਊਟ ਆਫ ਵਹੀਕਲ ਗੱਡੀਆਂ, ਇਹ ਮੋਟੋਸਾਈਕਲੀ ਮੋਟਰਸਾਈਕਲਾਂ, ਵੀ ਇੱਕ ਰਸਤਾ ਸਿਰਫ ਗੱਡੀਆਂ ਅਤੇ ਮੋਟਰਸਾਈਕਲਾਂ ਵਾਸਤੇ ਹੀ ਰਿਜ਼ਰਵ ਕੀਤਾ ਗਿਆ ਹੈਗਾ ਉੱਥੇ। ਫਾਲਸੋ, ਕਿਉਂਕਿ ਸਤਰਾ ਦੇ ਉੱਪਰ ਪੈਦਲ ਵੀ ਜਾ ਸਕਦੇ ਨੇ ਅਤੇ ਜਾਨਵਰ ਵੀ ਜਾ ਸਕਦੇ ਹਨ ਉੱਥੇ। ਸੋ ਸਵਾਲ ਫਾਲਸੋ। 7 ਨੰਬਰ, ਲਾ ਸਤਰਾ ਦਾ ਐ ਕੁਆਲਸੀਆ ਸੀ ਹੁੰਦਾ ਕੋਈ ਵੀ, ਆਰੀਆ ਅਸਫਲਤਾਤਾ, ਲਓ ਜੀ ਅਸਫਲਤਾਤਾ ਮਤਲਬ ਹੁੰਦਾ ਜਦੋਂ ਆਪਾਂ ਸੜਕ ਪੱਕੇ ਤੌਰ 'ਤੇ ਬਣਾਈ ਹੁੰਦੀ, ਉਹਨੂੰ ਕਹਿੰਦੇ ਨੇ ਅਸਫਲਤਾਤਾ, ਵੀ ਸੜਕ ਕੋਈ ਵੀ ਐਸਾ ਏਰੀਆ ਏ ਜਿਹਨੂੰ ਪੱਕੇ ਤੌਰ 'ਤੇ ਬਣਾਇਆ ਗਿਆ ਏ। ਲਿਮਿਤਾਤਾ ਲਤਰਲ ਮਿਹਨਤੇ, ਲਓ ਜੀ ਲਤਰਲ ਮਿਹਨਤੇ 'ਤੇ ਕਹਿੰਦੇ ਆ ਸਾਈਡਾਂ ਨੂੰ, ਸਾਈਡ ਸੱਜੇ ਪਾਸੇ ਹੋ ਸਕਦੀ ਆ, ਖੱਬੇ ਪਾਸੇ ਹੋ ਸਕਦੀ ਆ। ਦਾਲੀ ਅਤਰਾਵਰਸ ਮਿਹਨਤੀ ਪੈਦੋਨਾਲੀ, ਵੀ ਜਿਹੜੀ ਜ਼ੈਬਰਾ ਕ੍ਰੋਸਿੰਗ ਹੁੰਦੀ ਆ ਉਹਦੇ ਸਾਈਡਾਂ 'ਤੇ ਸੀਮਤ ਕਰਕੇ ਰੋਡ ਨੂੰ ਬਣਾਇਆ ਗਿਆ ਹੈਗਾ ਉੱਥੇ। ਫਾਲਸੋ। ਸਵਾਲ ਨੰਬਰ 8, ਲਾ ਸਤਰਾਦਾ ਐ ਨੋਰਮਲ ਮਿਹਨਤ ਹੁੰਦਾ ਸਧਾਰਨ ਤੌਰ 'ਤੇ, ਨੋਰਮਲ ਤੌਰ 'ਤੇ ਰਿਜ਼ਰਵਾਤਾ, ਰਿਜ਼ਰਵ ਕੀਤਾ ਗਿਆ ਏ ਆਲਾ ਚਿਰਕੁਲਾਸੀਓਨੇ ਚੱਲਣ ਦੇ ਲਈ, ਦੇ ਸੋਲੀ ਵੀ ਕੋਲੀ ਸਿਰਫ ਗੱਡੀਆਂ ਅਤੇ ਅਨਿਮਾਲੀ ਜਾਨਵਰਾਂ ਦੇ ਲਈ, ਵੀ ਇੱਕ ਰਸਤੇ ਨੂੰ ਨੋਰਮਲ ਤੌਰ 'ਤੇ ਜਾਨਵਰਾਂ ਅਤੇ ਗੱਡੀਆਂ ਲਈ ਹੀ ਰਿਜ਼ਰਵ ਕੀਤਾ ਗਿਆ ਹੈਗਾ ਉੱਥੇ। ਫਾਲਸੋ, ਕਿਉਂਕਿ ਜਿੱਦਾਂ ਕਿ ਮੈਂ ਦੱਸ ਕੇ ਹਟਿਆ ਸਵਾਲ ਨੰਬਰ 4 ਦੇ ਵਿੱਚ ਕਿ ਗੱਡੀਆਂ ਅਤੇ ਪੈਦਲਾਂ ਅਤੇ ਜਾਨਵਰਾਂ ਲਈ ਓਪਨ ਆ, ਨਾ ਕਿ ਸਿਰਫ ਗੱਡੀਆਂ ਅਤੇ ਜਾਨਵਰਾਂ ਦੇ ਲਈ ਓਪਨ ਹੈਗਾ। ਸੋ ਸਵਾਲ ਆ 8 ਨੰਬਰ ਫਾਲਸੋ। ਸਵਾਲ ਨੰਬਰ 9, ਲਸਤਰਾ ਦਾ ਪੁਐਸਰੇ ਇੱਕ ਰਸਤਾ ਹੋ ਸਕਦਾ ਹੈ ਸੈਂਸੋ ਊਨੀਕੋ, ਲਓ ਜੀ ਸੈਂਸੋ ਊਨੀਕੋ ਕਹਿੰਦੇ ਆ ਵਨ ਵੇ ਨੂੰ, ਜਦੋਂ ਆਪਾਂ ਸਿਰਫ ਜਾਣਾ ਆ ਜਾਂ ਸਿਰਫ ਆਉਣਾ ਆ ਉਹਨੂੰ ਕਹਿੰਦੇ ਆ ਸੈਂਸੋ ਊਨੀਕੋ, ਜਿਹਨੂੰ ਆਪਾਂ ਕਹਿ ਦਿੰਦੇ ਆ ਵਨ ਵੇ। ਕਹਿੰਦੇ ਵੀ ਇੱਕ ਰਸਤਾ ਇੱਕ ਤਰਫਾ ਵੀ ਹੋ ਸਕਦਾ ਹੈਗਾ ਉੱਥੇ। ਵੇਰੋ, ਆਪਾਂ ਕਈ ਵਾਰੀ ਰੋਡ 'ਤੇ ਜਾਂਦੇ ਹਾਂ, ਕਈ ਐਸੀਆਂ ਸੜਕਾਂ ਦੇਖਣ ਨੂੰ ਮਿਲਦੀਆਂ ਨੇ ਜਿੱਥੇ ਆਪਾਂ ਸਿਰਫ ਜਾਣਾ ਹੀ ਹੁੰਦਾ ਹੈ, ਅੱਗੋਂ ਗੱਡੀ ਆਉਂਦੀ ਨਹੀਂ ਹੁੰਦੀ, ਸੋ ਇੱਕ ਰਸਤਾ ਇੱਕ ਤਰਫਾ ਵੀ ਹੋ ਸਕਦਾ ਹੈਗਾ ਉੱਥੇ। ਵੇਰੋ, ਕਿਉਂਕਿ ਇਹ ਸਭ ਡਿਪੈਂਡ ਕਰਦਾ ਨਾ ਵੀ ਆਪਾਂ ਕਿਸ ਤਰ੍ਹਾਂ ਦੀ ਸੜਕ 'ਤੇ ਸਫ਼ਰ ਕਰ ਰਹੇ ਹਾਂ। ਸੋ ਮਤਲਬ ਕਿ ਆਪਾਂ ਨੂੰ ਤਾਂ ਮੇਨ ਮਤਲਬ ਆ ਲਫ਼ਜ਼ ਸਿੱਖਣ ਨਾਲ, ਕਾਨੂੰਨ ਸਿੱਖਣ ਨਾਲ,
ਅਗਰ ਆਪਾਂ ਕਹਿ ਰਹੇ ਹਾਂ ਵੀ ਇੱਕ ਸਤਰਾਦਾ ਇੱਕ ਤਰਫਾ ਹੋ ਸਕਦਾ ਆ, ਇਹ ਵੀ ਸਹੀ ਆ। ਅਤੇ ਅਗਰ ਆਪਾਂ ਕਹਿ ਰਹੇ ਹਾਂ ਸਤਰਾਦ ਦਾ ਦੋ ਤਰਫਾ ਵੀ ਹੋ ਸਕਦਾ ਹੈ, ਇਹ ਵੀ ਸਹੀ ਆ, ਕਿਉਂਕਿ ਕਈ ਪ੍ਰਕਾਰ ਦੀਆਂ ਸੜਕਾਂ ਰੋਡ 'ਤੇ ਪਾਈਆਂ ਜਾਂਦੀਆਂ ਹਨ ਉੱਥੇ। ਸੋ ਸਵਾਲ ਨੰਬਰ 9 ਵੇਰੋ ਆ, 10 ਨੰਬਰ ਲਾ ਸਤਰਾਦਾ ਪੋ ਐਸਰੇ ਸੁਦੀਵੀਜ਼ਾ। ਓਕੇ, ਸੁਦੀਵੀਜ਼ਾ ਮਤਲਬ ਹੁੰਦਾ ਆ ਵੰਡਿਆ ਹੋਇਆ, ਜਿਹਨੂੰ ਆਪਾਂ ਇੰਗਲਿਸ਼ ਕਹਿ ਦਿੰਦੇ ਹਾਂ ਡਿਵਾਈਡ ਕਰਨਾ। ਇਨ ਕਰਜਾ 'ਤੇ ਵੀ ਇੱਕ ਰਸਤੇ ਨੂੰ ਵੱਖ ਵੱਖ ਰੋਡਾਂ ਵਿੱਚ, ਰੋਡ ਦੇ ਵਿੱਚ ਡਿਵਾਈਡ ਕੀਤਾ ਜਾ ਸਕਦਾ ਹੈ। ਹੁਣ ਜਿੱਦਾਂ ਐਗਜ਼ਾਮਪਲ ਦੇਣਾ, ਮੈਂ ਆਪਾਂ ਰੋਡ 'ਤੇ ਜਾ ਰਹੇ ਹਾਂ ਅਤੇ ਮੰਨ ਲਓ ਮੈਂ ਮਿਲਾਨੋ ਤੋਂ ਰੋਮਾ ਨੂੰ ਜਾਣਾ ਆ, ਠੀਕ ਆ, ਅਤੇ ਆਪਾਂ ਆਟੋ ਸਰਾਦਾ ਲੈ ਲਿਆ ਆ। ਆਟੋ ਸਰਾਦੇ ਲੈਣ ਦੇ ਉੱਪਰ ਇੱਕ ਰੋਡ ਰੋਮਾ ਨੂੰ ਜਾ ਰਿਹਾ ਹੈ, ਦੂਜਾ ਰੋਡ ਰੋਮਾ ਤੋਂ ਵਾਪਸ ਆ ਰਿਹਾ ਆ। ਸੋ ਇਹ ਦੋ ਰੋਡ ਹੋ ਗਏ, ਅਤੇ ਦੋਨਾਂ ਰੋਡਾਂ ਨੂੰ ਕਹਿਣਗੇ ਦੂਏ ਕਰੇ ਜਾ 'ਤੇ। ਕਰੇ ਜਾ ਤਾਂ ਮਤਲਬ ਹੁੰਦਾ ਹੈ ਜਿਹੜਾ ਚਿੱਟੀ ਲਾਈਨ ਦੇ ਵਿੱਚ ਵਾਲਾ ਹਿੱਸਾ ਹੁੰਦਾ। ਤੁਸੀਂ ਵੀਡੀਓ ਦੇਖੀ ਇਸ ਤੋਂ ਪਹਿਲਾਂ ਵਾਲੀ, ਕਰੇ ਜਾ ਤਾਂ ਕਹਿੰਦੇ ਨੇ ਇੱਕ ਰੋਡ ਨੂੰ ਸਤਰਾਦਾ ਹੁੰਦਾ ਪੂਰੇ ਦਾ ਪੂਰਾ ਰਸਤਾ। ਲਓ ਜੀ, ਇਹ ਸੀਗੀ ਡੈਫੀਨੇਸ਼ਨ ਸਤਰਾਦੇ ਦੀ। ਤੁਹਾਨੂੰ ਇਸੇ ਤਰ੍ਹਾਂ ਬਾਕੀ ਚੈਪਟਰ ਵੀ ਇਸੇ ਤਰ੍ਹਾਂ ਹੀ ਮਿਲਣਗੇ, ਅਤੇ ਉਮੀਦ ਕਰਦਾ ਤੁਹਾਨੂੰ ਸਮਝ ਆਈ ਹੋਏਗੀ। ਅਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਅਤੇ ਸਲਾਮ ਅਲੈਕੁਮ।